Mr. Ramandeep Kaur, daughter of Sardar Binder Singh. ਇਹ ਬੱਚੇ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਔਰ 938 ਅੰਕ ਪ੍ਰਾਪਤ ਕੀਤੇ 1200 ਦੇ ਵਿੱਚੋਂ। ਇਸ ਤੋਂ ਬਾਅਦ 8th ਕਲਾਸ ਦੇ ਸਟੂਡੈਂਟ ਫਸਟ ਪੋਜੀਸ਼ਨ ਖੁਸ਼ਬੂ ਡਾਟਰ ਆਫ ਸ਼੍ਰੀ ਰਾਮਵੀਰ ਇਹ ਬੱਚੀ ਨੇ 1088 ਅੰਕ ਹਾਸਲ ਕੀਤੇ 1200 ਦੇ ਵਿੱਚੋਂ 90% ਮਾਰਕ ਸਕੋਰ ਕੀਤੇ ਨੇ ਜ਼ੋਰਦਾਰ ਕੈਪਿੰਗ ਬੇਟੇ Second position got by Simran Kaur, daughter of Sardar Avtar Singh. इस बच्ची ने 1071 marks की ओर की थे out of 1200. बच्चा ये भी art and craft में बहुत ही अच्छी drawings भी करता है. साइंस में भी इन्हों कंसेप्ट बहुत ही अच्छी तरह क्लियर होते हैं. जोरदार क्लैपिंग बेटा. सुमनजीत कौर 8 ਸਾਡੇ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਸਰਦਾਰ ਗੁਰਚਰਨ ਸਿੰਘ ਜੀ ਦੀ ਪੋਤੀ ਹੈ ਅੱਜ ਸਰਦਾਰ ਗੁਰਚਰਨ ਸਿੰਘ ਇਸ ਤੋਂ ਬਾਅਦ 9th ਬੀ ਦੀ ਹਰਪ੍ਰੀਤ ਕੌਰ ਫਸਟ ਪੋਜੀਸ਼ਨ ਹਰਪ੍ਰੀਤ ਕੌਰ ਸੈਕਿੰਡ ਪੋਜੀਸ਼ਨ ਪਰਜੋਤ ਕੌਰ सेकंड पोजीशन पर ज्योत कौर थर्ड पोजीशन गुरमेवा सिंह कर दिया कि उस स्टेज से आन ते साडे आज दे चीफ गेस्ट मुख्य मेहमान सरदार सरबजीत सिंह जी ने सम्मानित कर प्लीज स्टेज से चले जाओ सिंह सरपंच पिंड चक्राम सिंह वाला इन सम्मानित कर रहे हैं जोरदार क्लैपिंग बेटे ऑनर सरदार के सिंह जी सम्मानित कर रहे हैं साडे स्कूल के इंचार्ज सरदार सुखदेव सिंह जी स्कूल स्टाफ ते पिंड के मौजूदा सरपंच सरदार सरबजीत सिंह बेटे जोरदार क्लैपिंग सरदार चंद सिंह जी सम्मानित कर रहे ने स्कूल इंचार्ज ते पंचायत मेंबर सरदार चंद सिंह जी सम्मानित कर रहे ने बेटे जोरदार क्लैपिंग ला लो इस तो बाद श्री गुरदास सिंह जी सम्मानित कर रहे ने जोरदार क्लैपिंग इस तो बाद सरदार बलजीत सिंह जी सम्मानित कर रहे ने ਬੇਟੇ ਜ਼ੋਰਦਾਰ ਕਲੈਪਿੰਗ ਇਸ ਤੋਂ ਬਾਅਦ ਸਰਦਾਰ ਬਲਦੇਵ ਸਿੰਘ ਜੀ ਨੂੰ ਸਨਮਾਨਿਤ ਕਰ ਰਹੇ ਨੇ ਸਾਬਕਾ ਸਰਪੰਚ ਸਰਦਾਰ ਬਲਦੇਵ ਸਿੰਘ ਜੀ ਨੂੰ ਸਨਮਾਨਿਤ ਕਰ ਰਹੇ ਨੇ ਸਕੂਲ ਇੰਚਾਰਜ ਤੇ ਸਮੂਹ ਪੰਚਾਇਤ ਬੇਟੇ ਜ਼ੋਰਦਾਰ ਕਲੈਪਿੰਗ ਕਰ ਦਿਓ ਹੈਲੋ ਇਸ ਤੋਂ ਬਾਅਦ ਸਾਡੇ ਸਕੂਲ ਦੇ ਖੇਤੀਬਾੜੀ ਮਾਸਟਰ ਸ਼੍ਰੀ ਦਿਨੇਸ਼ ਸਿੰਘ ਜੀ ਸ਼੍ਰੀ ਦਿਨੇਸ਼ ਕੁਮਾਰ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਗਏ ਸ਼੍ਰੀ ਦਿਨੇਸ਼ ਸਿੰਘ ਦਿਨੇਸ਼ ਕੁਮਾਰ ਜੀ ਤੇ ਨਾਲੇ ਆਏ ਹੋਏ ਮੁੱਖ ਮਹਿਮਾਨਾਂ ਦਾ ਧੰਨਵਾਦ ਕਰਨਗੇ ਪਿਆਰੇ ਬੱਚਿਓ ਜਿਸ ਤਰ੍ਹਾਂ ਆਪਣੇ ਇੱਕ ਦਿਮਾਗ ਦੇ ਵਿੱਚ ਜ਼ਿਹਨ ਦੇ ਵਿੱਚ ਇਹ ਗੱਲ ਵਸੀ ਹੁੰਦੀ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਪੇਰੈਂਟਸ ਮਾਪਿਆਂ ਦੇ ਬੱਚੇ ਪੜ੍ਹਦੇ ਨੇ ਇਸੇ ਤਰ੍ਹਾਂ ਹੀ ਸਾਨੂੰ ਜਿਸ ਤਰ੍ਹਾਂ ਸਾਡੇ ਮਾਣਯੋਗ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਜੋ ਕਿ ਬਹੁਤ ਚਰਚਾ ਵਿਸ਼ੇ ਬਣੇ ਹੋਏ ਨੇ ਤੇ ਆਪਾਂ ਦੇਖਦੇ ਹਾਂ ਵੀ ਉਹਨਾਂ ਵੱਲੋਂ ਸਾਨੂੰ ਇੰਸਟਰਕਸ਼ਨਾਂ ਸੀ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕੀਤਾ ਜਾਵੇ ਸਕੂਲ 'ਚ ਅਸੀਂ ਬੱਚਿਆਂ ਦੀ ਭਾਲ ਦੇ ਵਿੱਚ ਇੱਧਰ ਉੱਧਰ ਜਦ ਘੁੰਮ ਰਹੇ ਸੀ ਤਾਂ ਅਸੀਂ ਇੱਕ ਭੱਠੇ 'ਤੇ ਪਹੁੰਚ ਗਏ ਜਿਸ ਦੇ ਵਿੱਚ ਮੇਰੇ ਨਾਲ ਸੁਖਦੇਵ ਸਰ ਸੀਗੇ ਮੈਡਮ ਸੰਦੀਪ ਸੀਗੇ ਅਤੇ ਮੈਡਮ ਹਰਪ੍ਰੀਤ ਉੱਥੇ ਅਸੀਂ ਦੇਖਿਆ ਵੀ ਗਰੀਬੀ ਦਾ ਕੋਈ ਅੰਤ ਨਹੀਂ ਹੈਗਾ ਅਸੀਂ ਕਈ ਵਾਰੀ ਸੋਚਦੇ ਹਾਂ ਵੀ ਜਿਹੜੇ ਬੱਚੇ ਸਾਡੇ ਕੋਲ ਪੜ੍ਹਦੇ ਨੇ ਉਹ ਗਰੀਬ ਨੇ ਪਰ ਜਦੋਂ ਉੱਥੇ ਜਾ ਕੇ ਅਸੀਂ ਨੋਟ ਕੀਤਾ ਵੀ ਬਹੁਤ ਸਾਰੇ ਬੱਚੇ ਹਜੇ ਵੀ ਐਸੇ ਸਾਡੇ ਸਮਾਜ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਪੜ੍ਹਨ ਦਾ ਜਾਂ ਕਾਪੀ ਕਿਤਾਬ 'ਤੇ ਲਿਖਣ ਦਾ ਮੌਕਾ ਨਹੀਂ ਮਿਲਦਾ ਅਸੀਂ ਉਹਨਾਂ ਨੂੰ
ਕਿਹਾ ਵੀ ਤੁਹਾਨੂੰ ਸਕੂਲ ਦੇ ਵਿੱਚ ਅਸੀਂ ਦਾਖਲ ਕਰਨਾ, ਬਹੁਤ ਸਾਰੀਆਂ ਮਜਬੂਰੀਆਂ ਅਤੇ ਹੋਰ ਕਾਰਨ ਜਿਹੜੇ ਹੈਗੇ ਆ ਉਹ ਉਸ ਦੇ ਵਿੱਚ ਰੋੜਾ ਬਣੇ, ਪਰ ਫਿਰ ਵੀ ਅਸੀਂ ਸੋਚਿਆ ਵੀ ਇਹਨਾਂ ਨੂੰ ਅਸੀਂ ਫੰਕਸ਼ਨ ਜ਼ਰੂਰ ਇਹ ਦਿਖਾਉਣਾ ਹੈਗਾ। ਸਾਰੇ ਟੀਚਰਾਂ ਨੇ ਇਸ 'ਤੇ ਸਹਿਮਤੀ ਦਿੱਤੀ, ਤਾਂ ਅਸੀਂ ਮਤਲਬ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਨੂੰ ਕਿਹਾ ਵੀ ਤੁਸੀਂ ਕੱਲ੍ਹ ਨੂੰ ਇਹਨਾਂ ਨੂੰ ਤਿਆਰ ਕਰਕੇ ਰੱਖਿਓ। ਉਹਨਾਂ ਨੇ ਨਾਲ ਵੀ ਆਏ ਨੇ ਪੇਰੈਂਟਸ, ਅਤੇ ਅਸੀਂ ਚਾਹੁੰਦੇ ਨੇ ਵੀ ਸਮਾਜ ਇਹਨਾਂ ਨੂੰ ਦਰਕਾਰੇ ਨਾ, ਇਹਨਾਂ ਨੂੰ ਕਿਤੇ ਨਾ ਕਿਤੇ ਆਪਣੇ ਨਾਲ ਜ਼ਰੂਰ ਇਨਵੋਲਵ ਕਰਨ। ਅਸੀਂ ਵੀ ਤੁਹਾਨੂੰ ਵੀ ਇਹ ਬੱਚਿਆਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਨਾਲੋਂ ਵੀ ਥੱਲੇ ਬੱਚੇ ਜਿਹੜੇ ਪਏ ਨੇ ਜਿਹਨਾਂ ਨੂੰ ਪੜ੍ਹਨ ਦਾ ਜਾਂ ਸਕੂਲ ਜਾਣ ਦਾ ਮੌਕਾ ਨਹੀਂ ਮਿਲਦਾ। ਬਹੁਤ ਜ਼ੋਰਦਾਰ ਇਹਨਾਂ ਬੱਚਿਆਂ ਲਈ ਸਭ ਤੋਂ ਪਹਿਲਾਂ ਤਾੜੀਆਂ। ਅਸੀਂ ਇਹਨਾਂ ਬੱਚਿਆਂ ਨੂੰ ਕੋਸ਼ਿਸ਼ ਕਰਾਂਗੇ ਵੀ ਸਕੂਲ ਭੇਜੀਏ, ਲਿਆਈਏ, ਇਹਨਾਂ ਨੂੰ ਪੜ੍ਹਨੇ ਪਾਈਏ, ਇਹਨਾਂ ਨੂੰ ਕਾਪੀ ਕਿਤਾਬ ਮੁਹੱਈਆ ਕਰਾਈਏ, ਅਤੇ ਅਸੀਂ ਇੱਥੋਂ ਦੇ ਪੰਚਾਇਤ ਮੈਂਬਰਾਂ ਸਾਹਿਬ ਅਤੇ ਪੰਚਾਇਤ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਇਹਨਾਂ ਬੱਚਿਆਂ ਦਾ, ਇਹਨਾਂ ਲੋਕਾਂ ਦਾ ਇਹ ਸਾਡੇ ਏਰੀਏ ਦੇ ਵਿੱਚ ਖਾਸ ਖਿਆਲ ਰੱਖਿਆ ਜਾਵੇ, ਅਤੇ ਅਸੀਂ ਚਾਹਾਂਗੇ ਅਤੇ ਅੱਗੇ ਵੀ ਉਸ ਅਧਿਕਾਰੀਆਂ ਦੇਖਾਂਗੇ ਵੀ ਇਹਨਾਂ ਦੀ ਪੜ੍ਹਾਈ ਦਾ ਵੀ ਕੋਈ ਨਾ ਕੋਈ ਉਸ ਇਲਾਕੇ ਦੇ ਵਿੱਚ ਹੀ ਪ੍ਰਬੰਧ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ